पंजाब दे विच चोणां दा बिगल जिहड़ा वज चुका है ते चोण जाबता भी लग गया। जलंधर दे बस स्टैंड दे उपर मौजूद हाँ, तस्वीरां पहले दिखा देना चाहना जलंधर बस स्टैंड दीआं ते लोकां दे नाल गलबात करांगे वी चोणां नूं लै के कि उहनां दी राय हैगी है। बस दे विच बैठांगे, सवारियां दे नाल गलबात कीती जाएगी भी किस तरह की वो सरकार चाहते ने, गलबात जरूर करांगे। भाई जी की नाम? संदीप गिल जी। बी किस किसों रहन? मैं जिला बरनाला जी। बरनाले? हाँ जी। चोन जाबता लग गया, चोना का पूरा माहौल है, किस तरह की सरकार चाहते हो? असी चाहते भी सरकार हुण पंजाब दे लोक ने जिहड़े पिछले समय में उन्होंने बहुत बड़ी गलती की है कांग्रेस को चुन के, सीधा कहांगे असी, ते असी चाहते भी हुण सरकार लोक जिहड़े वो गलती ना करन, लोग सरकार वो बनाउण जिहड़े कि बेरोजगारां दी बांह फड़न, खास करके जिहड़े बेरोजगार टैंकियां दे उपर चढ़े हुए सीगे, ते दूजे नंबर ते जिहड़े आह कच्चे मुलाजम हैगे ने उन्हां नूं पक्का करन, ते आम लोकां दी बांह। कल्ले सानूं लारे नहीं चाहीदे, गुटका साहब दीआं झूठियां सौहां दे विच लोक इस बार ना आउण, क्योंकि बहुत वड्डे वड्डे गप ने जिहड़े इहनां लीडरां वल्लों मारे जाणगे। कांग्रेस वल्लों खास करके इह भंडी प्रचार कीता जाऊगा। मैं लोगों को कहना भी जिहड़े इहनां ने होर्डिंग लाए ने गे उत्थे जाके इहनां नूं सवाल पुछण ते घरे ना बणन देणे, खास करके कांग्रेस सरकार दे जिहड़े MLA जिहड़े तुहाडे घरे वोटां लैण आउणगे जी। बिल्कुल, जे गल करिए वख वख सियासी लोग तुहाडे कोल आणगे, की सवाल जिहड़े उहनां नूं कीते जाणगे? सवाल साडे सारे पार्टियां दी होणगे, क्योंकि पिछले समय के जो असी मोती महल जाके डांगा खाते रहे हाँ, गे मरिंडे डांगा खाते रहे हाँ, तो जलंधर के देखिया बहुत अनमनुखी तशद्दुद जिहड़ा साडे उपर होया, तो जिहड़ी विरोधी पार्टियां भी सीगियां उन्होंने भी कितने ना कितने साडा साथ आ जिहड़ा वो नहीं दिता। तो सवाल सारिआं नहीं होणगे, खास तौर पर जिहड़े 5 साल गप मार के जिहड़ा ये कांग्रेस सरकार जिहड़ी सत्ता दे विच आई सी, ते ओह मुख्यमंत्री जिन्हों इन्होंने कढ दिता उहदे उपर सारा कुछ सुट के, ते हुण कि चन्नी जिहड़ा सीगा मतलब कल्ले ऐलान करदा सीगा, असी चाहवांगे वी इस तरह के बंदिआं दे झांसे दे विच जिहड़े पंजाब दे लोक ने ओह ना आउण। बिल्कुल, जे गल करिए बाई जी ने भी गल कीती ऐलानां दी, ऐलान तो सारी पार्टियां करी जांदे, कोई 1000 रुपया कोई 2000 रुपया, किस तरह वेखदे हो? बिल्कुल जी, असी इहनूं बहुत इह मान लो वेखे जिवें 1000 रुपया कोई 2000 कोई 2000 नाल सिलेंडर कह दिंदा, इह सब इहनां दे शोशे छड्डे होए आ। ऐलान तां पिछले 5 सालां दे विच वी कीते सी ते हुण वी कीते आ, कहिंदे असीं घर घर रुजगार देवांगे, किथे आ फिर? पंजाबी नूं इक पासे लाजमी करी जांदे आ स्कूलां 'च, तां पंजाबीआं नाल इंसाफ किथे कीता? किथे ने पंजाबी दीआं पोस्टां फिर किथे ने? इह सब इक इहनां दा ड्रामा हुंदा जी, इह वोटां वेले आउंदे ने वी लो, ये सब लोगों के प्रभाव आ जाए लोगों के, जे लोग इन प्रभावों ना आ चंगा, जिमें कि पिछे एक हर एक लड़की चाहिए है कि मैं इस तरह की पोस्ट पानी चाहिए है, जिमें भी सिद्धू साहब का बयान आया कि मेरे घर वाले इसी तरह 1000 रुपया नहीं लेंगे खरात, तो वो लड़की ने बयानता भी असं भी 1000 रुपये थोड़े थुकते हैं थोड़े 2000 से थोड़े सिलेंडर के, सानू रुजगार दो, असी आपकी मेहनत न मान लो असी आपका घर चलावे, ठीक है जी इस तरह। बिल्कुल, बड़े सवाल खड़े होंगे ने जो नौजवानों के नाल गल की जाती है, तो कहते कि सानू फ्री का कुछ नहीं चाहिए, सानू रोज़गार चाहिए है, सानू स्कूल कॉलेज चाहिए ने, सानू जिहड़ा स्वास्थ्य लिए जिहड़े होस्पिटल चाहिए ने, तुसीं की कहना चाहते हो? सुन लगे बिल्कुल जी, जिदा दस दिए, क्योंकि हरेक जी वोट पटोरू पार्टी कहे असी तो चोणों के वेले एक जिम बरसाती डड्डू निकलते ना, तो अज इन्हों आके याद आ गई है, लोगों के विचर रहे हैं। इस तो पहले जिहड़ा आयाश कैप्टन सीगा 4.5 साल वह महलां दे विच ही रहा, किसी अपने मंत्री विधायक नूं भी नहीं मिलिया सी, तां की है जिहड़ा उस समय तो लैके हुण तक इन्हां ने जिहड़ा सारा चिट्ठा सी काला चिट्ठा सी वह सिर्फ कैप्टन दे सिर मड़ता, क्योंकि जो बार बार असी हुण भी प्रगट सिंह नाल गल करदे सी, जिहड़ी समें दीआं सरकारां नाल गल करदे सी अपने रुजगार दे वास्ते, क्योंकि जो कैप्टन सत्ता दे विच आए सी तां उन्हां ने लोकां नाल अनेकां वादे कीते सी, जिहड़े अज भी हुण कर रहे आ, जिदा अगे लोकां दे विच विचर रहीआं जिहड़ियां पार्टियां वोटां वेले आ के अनेकां वड्डे वड्डे वादे कर रहे आ, इदां ही कैप्टन ने सत्ता दे विच आउण तों पहलां जिहड़े वादे कीते सी, जदों असीं उहनां वादिआं दी गल करदे सी तां इहनां ने जदों कैप्टन सत्ता तों लांभे हो गया तां सिर्फ उहनां वादिआं नूं इहनां ने कैप्टन दे सिर मड़ता, क्योंकि चन्नी साहब नूं असीं पुछणा चाहुंदे आ, तुसीं 100 दिन दा अपना रिपोर्ट कार्ड दिखा रहे हो, जिहड़ा पहलां 365 दिनां 'चों अपना 5 साल के 100 दिन का सिर्फ तुसी रिपोर्ट कर क्यों, क्योंकि सरकार तुहाडी रही है, कांग्रेस की सरकार रही है, बेरोजगारां नाल पंजाब दे लोकां नाल जिहड़े साल दा हिसाब कौन देवे, कौन देवेगा? क्योंकि पंजाब दे लोकां नाल धक्का होया, पंजाब दे बेरोजगारां नाल धक्का होया, कोई भी पार्टी है जिहड़ी सेहत दे मसलिआं दी गल नहीं करदी, रुजगार की गल नहीं करदी, स्कूलों की गल नहीं करती, सिर्फ ये अपना एक कह दिए कि 1000 रुपया दे देंगे 2000, असी यार कोई भाजी
ਜਿਹਨੂੰ ਕਹਿੰਦੇ ਅਸੀਂ ਭਿੱਖ ਮੰਗਿਆ ਕੋਈ, ਤੁਸੀਂ ਸਾਨੂੰ ਰੁਜ਼ਗਾਰ ਦਿਓ। ਅਸੀਂ ਆਪਣਾ ਕੈਪੇਬਿਲਿਟੀ ਹੈਗੀ ਸਾਡੇ 'ਚ, ਅਸੀਂ ਆਪਣੇ ਆਪ ਜਦੋਂ ਰੁਜ਼ਗਾਰ ਹੋਊਗਾ ਸਾਡੇ ਹੱਥ 'ਚ, ਅਸੀਂ ਆਪਣੇ ਆਪ ਹੀ ਸਭ ਕੁਛ ਖਰੀਦ ਸਕਦੇ ਹਾਂ। ਅਸੀਂ ਜਿਹੜਾ ਇਹ ਅੱਜ ਵੱਡੇ ਵੱਡੇ ਵਾਅਦੇ ਕਰਦੇ ਨੇ, ਅਸੀਂ ਸਿਲੰਡਰ ਦੇ ਦਾਂਗੇ, ਅਸੀਂ 2000 ਰੁਪਏ ਦੇ ਦਾਂਗੇ, ਪੰਜਾਬ ਦੇ ਲੋਕਾਂ ਨੂੰ ਇੱਕ ਭਿਖਾਰੀ ਬਣਾ ਕੇ ਛੱਡ ਚੁੱਕਿਆ ਇਹਨਾਂ ਨੇ। ਜੀ ਬਿਲਕੁਲ ਭੈਣ ਜੀ, ਜੇ ਗੱਲ ਕਰੀਏ ਸਿਆਸਤ ਬਹੁਤ ਹੋ ਰਹੀ ਹੈ। ਪੰਜਾਬ ਜਿਹੜਾ ਸੀ ਖੁਦ ਮਿਹਨਤ ਕਰਨ ਵਾਲਾ ਸੀ, ਖੁਦ ਕਮਾ ਕੇ ਖਾਣ ਵਾਲਾ ਸੀ, ਉਹਨੂੰ ਫ੍ਰੀ ਦੀਆਂ ਆਦਤਾਂ ਪਾਈ ਜਾਂਦੀਆਂ। ਮਹਿਲਾਵਾਂ ਨੂੰ 1000 ਰੁਪਇਆ, ਕੋਈ 2000 ਰੁਪਇਆ, ਕੋਈ ਕਹਿੰਦਾ ਮੈਂ ਐਕਟਿਵਾ ਦਊਂਗਾ, ਕੋਈ ਕੁਛ ਕਹਿੰਦਾ, ਕਿਸ ਤਰ੍ਹਾਂ ਦੇਖਦੇ ਹੋ? ਬਿਲਕੁਲ, ਕਿਉਂਕਿ ਇਹ ਸਰਕਾਰ ਭਿਖਾਰੀ ਬਣਾਉਣਾ ਚਾਹੁੰਦੀ ਆ, ਵੀ ਕੋਈ ਇਹਨਾਂ ਅੱਗੇ ਸਵਾਲ ਨਾ ਕਰ ਸਕੇ। ਮੁਫਤ ਦੀਆਂ ਸਕੀਮਾਂ, ਮੁਫਤ ਦੇ ਆਟਾ ਦਾਲ ਪਾਣੀ ਸਿਲੰਡਰ ਦੇ ਕੇ ਇਹ ਸਾਡੀ ਜਿਹੜੀ ਮਾਨਸਿਕਤਾ ਉਹਨੂੰ ਨੀਵਾਂ ਲੈ ਕੇ ਆ ਰਹੀ ਆ, ਮਾਨਸਿਕਤਾ ਨੀਵਾਂ ਲੈ ਕੇ ਆ ਰਹੀ ਹੈ, ਤਾਂ ਕਿ ਕੋਈ ਵੀ ਇਹਨਾਂ ਅੱਗੇ ਕੱਲ੍ਹ ਨੂੰ ਸਵਾਲ ਨਾ ਕਰੇ। ਲੋਕਾਂ ਨੂੰ ਮੁਫਤ ਦੀਆਂ ਚੀਜ਼ਾਂ ਲੈਣ ਦੀ ਆਦਤ ਪੈ ਜੇ। ਪਰ ਅੱਜ ਇੱਕ ਪੜ੍ਹਿਆ ਲਿਖਿਆ ਵਰਗ, ਖਾਸ ਕਰਕੇ ਹਰ ਪਿੰਡ ਸ਼ਹਿਰਾਂ ਦੇ ਵਿੱਚ ਇੰਨੀ ਅਵੇਅਰਨੈਸ ਆ ਚੁੱਕੀ ਆ, ਜਾਗਰੂਕਤਾ ਆ ਚੁੱਕੀ ਆ ਕਿ ਕੋਈ ਵੀ ਇਸ ਕਾਂਗਰਸ ਸਰਕਾਰ ਦੇ ਝਾਂਸੇ 'ਚ ਨਹੀਂ ਆਉਣ ਵਾਲਾ। ਕਿਉਂਕਿ ਸਭ ਨੂੰ ਪਤਾ, ਸਭ ਦੇ ਧੀਆਂ ਪੁੱਤ ਪਿਛਲੇ 5-5 ਸਾਲਾਂ ਤੋਂ ਸੜਕਾਂ 'ਤੇ ਧੱਕੇ ਖਾ ਰਹੇ ਨੇ। ਪਿਛਲੇ 5 ਸਾਲਾਂ ਤੋਂ ਇਸ ਕਾਂਗਰਸ ਸਰਕਾਰ ਨੇ ਜੋ ਪੰਜਾਬ ਦੇ ਧੀਆਂ ਪੁੱਤ, ਖਾਸ ਕਰਕੇ ਇੱਕ ਪੜ੍ਹਿਆ ਲਿਖਿਆ ਵਰਗ, ਅਧਿਆਪਕ ਵਰਗ ਨੂੰ 5 ਸਾਲਾਂ ਤੋਂ ਸੜਕਾਂ 'ਤੇ ਰੋਲਿਆ, ਜਿਹੜਾ ਇਹਨਾਂ ਨੇ ਬਸ ਸਲੂਕੀਆਂ ਸਾਡੇ ਨਾਲ ਕਰੀਆਂ ਨੇ, ਸਾਡੇ ਮਾਂ ਬਾਪ, ਅਸੀਂ ਉਹ ਵਧੀਕੀਆਂ ਕਦੇ ਨਹੀਂ ਭੁੱਲਾਂਗੇ। 5 ਸਾਲਾਂ ਦੇ ਵਿੱਚ ਇਹਨਾਂ ਨੇ ਸਾਨੂੰ, ਤੁਸੀਂ ਗੱਲ ਕਰੀ ਆਪਾਂ ਸਾਰੇ ਸਿਆਸੀ ਪਾਰਟੀਆਂ ਦੀ, ਕੀ ਲੱਗਦਾ ਕਿ ਸਾਰੀਆਂ ਸਿਆਸੀ ਪਾਰਟੀਆਂ ਸਿਰਫ ਲਾਲਚ ਦੇ ਰਹੀਆਂ ਪੰਜਾਬ ਦੇ ਲੋਕਾਂ ਨੂੰ, ਉਹਨਾਂ ਦੇ ਹੱਕਾਂ ਦੀ ਗੱਲ ਨਹੀਂ ਕੀਤੀ ਜਾ ਰਹੀ? ਜੀ ਬਿਲਕੁਲ, ਕਾਂਗਰਸ ਆ ਗਈ, ਚੱਲੇ ਇੱਕੋ ਜਿਹੀ ਨੇ। ਇਹਨਾਂ ਨੇ ਕਿਸੇ ਵੀ ਪਾਰਟੀ ਨੇ ਰੁਜ਼ਗਾਰ ਦੀ ਗੱਲ ਨਹੀਂ ਕੀਤੀ। ਅਗਰ ਕੈਪਟਨ ਅਮਰਿੰਦਰ ਸਿੰਘ ਜੀ ਨੇ ਘਰ ਘਰ ਨੌਕਰੀ ਦੀ ਗੱਲ ਕੀਤੀ ਸੀ, ਉਹ ਵਾਅਦਾ ਇਹਨਾਂ ਦਾ ਬਿਲਕੁਲ ਠੁੱਸ ਸਾਬਿਤ ਹੋਇਆ। ਕਿਸੇ ਨੂੰ ਰੁਜ਼ਗਾਰ ਨਹੀਂ ਦਿੱਤਾ, ਨਾ ਰੁਜ਼ਗਾਰ ਮਿਲਿਆ, ਨਾ ਕੋਈ ਬੇਰੁਜ਼ਗਾਰੀ ਭੱਤਾ ਮਿਲਿਆ। ਅਸੀਂ ਖੁਦ ਬੀਐਡ ਟੈਟ ਪਾਸ, ਸਾਡੀ ਜਥੇਬੰਦੀ ਪਿਛਲੇ 5 ਸਾਲ ਤੋਂ ਸੜਕਾਂ 'ਤੇ ਆ। ਸਾਡੇ ਦੋ ਸਾਥੀ 6 ਮਹੀਨੇ ਟੈਂਕੀਆਂ 'ਤੇ ਵੀ ਰਹੇ ਨੇ, ਸੰਗਰੂਰ ਵੀ ਰਹੇ ਨੇ, ਜਲੰਧਰ ਵੀ ਰਹੇ ਨੇ, ਪਰ ਅੱਜ ਅਸੀਂ ਜਦੋਂ ਆਪਣੇ ਸਾਥੀਆਂ ਨੂੰ ਘਰ ਛੱਡਣ ਜਾ ਰਹੇ ਹਾਂ, ਸਿਰਫ ਇੱਕ ਨਿਗੂਣੀਆਂ ਪੋਸਟਾਂ ਦੇ ਲਈ 35,000 ਬੀਐਡ ਟੈਟ ਪਾਸ ਨੂੰ ਇਹਨਾਂ ਨੇ ਸਿਰਫ 4,000 ਦੀ ਭਰਤੀ ਦਿੱਤੀ ਆ। ਸਿਰਫ ਇਹਨਾਂ ਨੂੰ ਇਹ ਸੀ ਵੀ ਇਹ ਬੱਚੇ ਕੱਲ੍ਹ ਨੂੰ ਸਾਡੇ ਚੋਣਾਂ ਦੇ ਵਿੱਚ ਕੋਈ ਵਿਘਨ ਨਾ ਪਾਉਣ, ਇਹ ਡਰਦੇ ਸੀ। ਪਰ ਕੀ ਸਵਾਲ ਕੀਤਾ ਜਾਊਗਾ? ਵੱਖ ਵੱਖ ਸਿਆਸੀ ਪਾਰਟੀਆਂ ਦੇ ਲੋਕ ਤੁਹਾਡੇ ਕੋਲ ਆਉਣਗੇ ਵੋਟ ਮੰਗਣ ਲਈ, ਹੁਣ ਮੌਕਾ ਹੈਗਾ, ਕੀ ਸਵਾਲ ਕੀਤੇ ਜਾਣਗੇ ਉਹਨਾਂ ਕੋਲੋਂ, ਕੀ ਜਵਾਬ ਲਿੱਤੇ ਜਾਣਗੇ, ਕੀ ਆਪਣੇ ਹਲਕੇ ਦੇ ਬਾਰੇ ਜਾਂ ਹੋਰ, ਜਿਸ ਤਰ੍ਹਾਂ ਬੇਰੁਜ਼ਗਾਰੀ ਨੂੰ ਲੈ ਕੇ ਬੜੇ ਸਵਾਲ ਉੱਠਦੇ ਪਏ ਆ, ਕੀ ਉਹਨਾਂ ਨਾਲ ਸਵਾਲ ਕੀਤੇ ਜਾਣ? ਜੀ ਬਿਲਕੁਲ, ਇਹੀ ਅਸੀਂ ਆਪਣੀ ਜਥੇਬੰਦੀ ਵੱਲੋਂ ਪਹਿਲਾਂ ਹੀ ਐਲਾਨਿਆ ਹੋਇਆ, ਕੋਈ ਵੀ ਕਾਂਗਰਸੀ ਜਦੋਂ ਸਾਡੇ ਪਿੰਡਾਂ ਦੇ ਵਿੱਚ, ਸਾਡੀਆਂ ਗਲੀਆਂ ਦੇ ਵਿੱਚ ਵੋਟ ਲੈਣ ਦੇ ਲਈ ਆਊਗਾ, ਅਸੀਂ ਘੇਰਾਂਗੇ। ਜੋ 5 ਸਾਲ ਦੇ ਵਿੱਚ ਇਹ ਕਾਂਗਰਸ ਨੇ ਸਾਨੂੰ ਦਿੱਤਾ, ਅਸੀਂ ਉਹ ਵਾਪਸ ਮੋੜਾਂਗੇ ਇਹਨਾਂ ਨੂੰ। ਸਾਡੇ ਮਾਰੇ ਹੋਏ ਡੰਡੇ, ਸਾਡੇ ਮਾਰੇ ਹੋਈਆਂ ਲਾਠੀਆਂ, ਸਾਡੀਆਂ ਲੱਤਾਂ ਬਾਹਾਂ ਦੇ ਪਾਏ ਹੋਏ ਨੀਲ, ਅਸੀਂ ਉਹ ਸਾਰਾ ਕੁਛ ਇਸ ਕਾਂਗਰਸ ਸਰਕਾਰ ਦੇ ਹਰ ਕੈਬਨਿਟ ਮੰਤਰੀ ਨੂੰ ਜੋ ਵੀ ਵੋਟ ਵਟੋਰਨ ਦੇ ਲਈ ਸਾਡੇ ਗਲੀਆਂ 'ਚ ਆਊਗਾ, ਅਸੀਂ ਵਾਪਸ ਮੋੜਾਂਗੇ। ਜੋ ਜੋ ਇਹਨਾਂ ਨੇ ਸਾਡੇ ਨਾਲ ਕਰਿਆ, ਅਸੀਂ ਉੱਦਾਂ ਹੀ ਕਰਾਂਗੇ। ਹਰ ਇਸ ਕਾਂਗਰਸ ਸਰਕਾਰ ਦੇ ਮੰਤਰੀ ਨੂੰ ਅਸੀਂ ਘੇਰ ਕੇ ਸਵਾਲ ਪੁੱਛਾਂਗੇ ਵੀ ਸਾਡੇ ਹਿੱਸੇ ਦਾ ਰੁਜ਼ਗਾਰ ਕਿੱਥੇ ਆ, ਜੋ 5 ਸਾਲਾਂ ਤੋਂ ਅਸੀਂ ਇੱਕ ਰੁਜ਼ਗਾਰ ਨੂੰ ਲੈ ਕੇ ਸੜਕਾਂ 'ਤੇ ਇਹਨਾਂ ਕੈਬਨਿਟ ਮੰਤਰੀਆਂ ਦੀਆਂ ਕੋਠੀਆਂ ਦੇ ਅੱਗੇ ਧਰਨੇ ਲਾਏ ਨੇ, ਫਿਰ ਵੀ ਸਾਨੂੰ ਅੱਜ ਕੁਛ ਵੀ ਨਹੀਂ ਦਿੱਤਾ ਹੈਗਾ। ਕਾਂਗਰਸ ਸਰਕਾਰ ਨੇ ਕਿਸੇ ਨੂੰ ਕੋਈ ਰੁਜ਼ਗਾਰ ਨਹੀਂ ਦਿੱਤਾ, ਸਿਰਫ ਇਹਨਾਂ ਨੇ ਇੱਕ ਚੋਣ ਮੈਨੀਫੈਸਟੋ ਦੇ ਵਿੱਚ ਇੱਕ ਵਾਅਦਾ ਕੀਤਾ ਸੀ ਰੁਜ਼ਗਾਰ ਦੇਣ ਦਾ, ਪਰ ਅਸਲੀਅਤ ਦੇ ਵਿੱਚ ਪੰਜਾਬ ਦਾ ਪੜ੍ਹਿਆ ਲਿਖਿਆ ਵਰਗ ਅੱਜ ਵੀ ਬੇਰੁਜ਼ਗਾਰ ਆ, ਅੱਜ ਵੀ ਸੜਕਾਂ 'ਤੇ ਹੈ, ਅੱਜ ਵੀ ਟੈਂਕੀਆਂ 'ਤੇ ਹੈ। ਇਸ ਨਿਕੰਮੀ ਨਲਾਇਕ ਸਰਕਾਰ ਨੇ ਪੰਜਾਬ ਦੇ ਧੀਆਂ ਪੁੱਤਾਂ ਨੂੰ 5 ਸਾਲਾਂ ਦੇ ਵਿੱਚ ਸਿਰਫ ਕੁੱਟਿਆ, ਮਾਰਿਆ ਬਹੁਤ ਜ਼ਿਆਦਾ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕਿਉਂਕਿ ਚੋਣਾਂ ਦਾ ਪੂਰਾ ਮਾਹੌਲ ਹੈਗਾ, ਕਿਸ ਤਰ੍ਹਾਂ ਬਦਲਿਆ ਜਾ ਸਕਦਾ? ਸਿਆਸੀ ਪਾਰਟੀਆਂ ਤਾਂ ਬਹੁਤ ਦਾਅਵੇ ਕਰ ਰਹੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ? ਪਹਿਲੀ ਗੱਲ ਤਾਂ ਅਸਲ ਦੇ ਵਿੱਚ ਇਹ ਤਰੀਕਾ ਸਾਡੇ ਭਾਰਤ ਦੇ ਵਿੱਚ ਫੇਲ ਹੋ ਚੁੱਕਿਆ। 75 ਸਾਲਾਂ ਦੇ ਵਿੱਚ ਜਿਹੜੀਆਂ ਵੀ ਰਾਜਨੀਤਿਕ ਪਾਰਟੀਆਂ ਭਾਵੇਂ ਸੂਬੇ ਦੇ ਵਿੱਚ ਰਹੀਆਂ ਨੇ, ਭਾਵੇਂ ਭਾਰਤ ਦੇ ਵਿੱਚ ਰਹੀਆਂ ਨੇ, ਸੱਤਾ 'ਤੇ ਰਹੀਆਂ ਨੇ, ਉਹਨਾਂ ਸਾਰੀਆਂ ਦੀਆਂ ਨੀਤੀਆਂ ਦਾ ਖਮਿਆਜ਼ਾ ਅਸੀਂ ਅੱਜ ਭੁਗਤ ਰਹੇ ਹਾਂ। ਅਸੀਂ ਕਿਸੇ ਨੂੰ ਵਿਸ਼ੇਸ਼ ਕਰਕੇ ਨਹੀਂ ਵੇਖਦੇ, ਇਸ ਕਰਕੇ ਪਹਿਲੀ ਗੱਲ ਤਾਂ ਅਸੀਂ ਇਹ ਦੇਖਦੇ ਹਾਂ ਕਿ ਰਾਜਨੀਤਿਕ ਲੋਕ ਸਾਰੇ ਇੱਕ ਨੇ, ਕੋਈ ਵੱਖ ਵੱਖ ਪਾਰਟੀਆਂ ਨਹੀਂ। ਸਿਰਫ ਗੱਦੀ ਹਥਿਆਉਣ ਵਾਸਤੇ ਜਾਂ ਆਪਣੀ ਸੱਤਾ ਪ੍ਰਾਪਤ ਕਰਨ ਵਾਸਤੇ ਇਹਨਾਂ ਕੋਲੋਂ ਜਿਹੜਾ ਇਹ ਇਸ ਤਰੀਕੇ ਦੇ ਉਪਰਾਲੇ ਕੀਤੇ ਜਾਂਦੇ ਆ ਕਿ ਅਸੀਂ ਸੱਤਾ 'ਤੇ ਕਾਬਜ਼ ਹੋਈਏ। ਅਸੀਂ ਪੰਜਾਬ ਦੇ ਲੋਕ, ਭਾਰਤ ਦੇ ਲੋਕ ਇਹਨਾਂ ਦੀਆਂ
75 ਸਾਲਾਂ ਦੀਆਂ ਨੀਤੀਆਂ ਦਾ ਖਮਿਆਜਾ ਭੁਗਤ ਰਹੇ ਹਾਂ। ਹੁਣ ਜਦੋਂ ਪੰਜਾਬ ਦੇ ਵਿੱਚ ਚੋਣ ਜ਼ਾਬਤਾ ਲੱਗ ਚੁੱਕਿਆ ਹੈਗਾ, ਅਸੀਂ ਪਿਛਲੇ ਸਮਿਆਂ ਦੇ ਵਿੱਚ ਸਾਰੇ ਝਾਂਸੇ ਵੇਖ ਲਏ। ਗੁਟਕਾ ਸਾਹਿਬ ਤੋਂ ਵੱਡੀ ਸੌ ਪੰਜਾਬ ਦੇ ਵਿੱਚ ਕੋਈ ਹੋ ਨਹੀਂ ਸਕਦੀ। ਧਾਰਮਿਕ ਆਸਥਾ ਹੈਗੀ ਸਾਡੇ ਪੰਜਾਬ ਦੀ, ਸਿੱਖ ਧਰਮ ਦੀ ਬਹੁਤ ਵੱਡੀ ਮਾਨਤਾ ਹੈਗੀ। ਜੇ ਕੋਈ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੀ ਮੁੱਕਰ ਜੇ ਤਾਂ ਇਸ ਤੋਂ ਵੱਡਾ ਯਕੀਨ ਕਿਸੇ ਦੇ ਕੀ ਹੋ ਸਕਦਾ। ਸਾਡਾ ਲੋਕਤੰਤਰ ਨੂੰ ਇੱਕ ਬਹੁਤ ਵੱਡਾ ਧਰਮ ਕਿਹਾ ਜਾਂਦਾ, ਉਸ ਲੋਕਤੰਤਰ ਦੀ ਆੜ ਦੇ ਵਿੱਚ ਇੱਥੇ ਡਿਕਟੇਟਰਸ਼ਿਪ ਚਲਾਈ ਜਾ ਰਹੀ ਹੈ, ਭਾਵੇਂ ਉਹ ਭਾਰਤੀ ਸਰਕਾਰ ਹੋਵੇ ਭਾਵੇਂ ਪੰਜਾਬ ਦੀ ਸਰਕਾਰ ਹੋਵੇ। ਇਸ ਕਰਕੇ ਪਹਿਲੀ ਗੱਲ ਤਾਂ ਅਸੀਂ ਕਿਸੇ ਪਾਰਟੀ ਨੂੰ ਵਿਸ਼ੇਸ਼ ਕਰਕੇ ਨਹੀਂ ਵੇਖਦੇ, ਸਾਰਿਆਂ ਨੂੰ ਅਸੀਂ ਇੱਕੋ ਹੀ ਕੈਟਾਗਰੀ ਦੇ ਵਿੱਚ ਰੱਖਦੇ ਹਾਂ ਕਿ ਇਹ ਲੋਕਾਂ ਦਾ ਘਾਣ ਕਰਨ ਵਾਲੇ ਲੋਕ ਨੇ। ਸਾਡੇ ਨਾਲ ਜੋ ਵਾਪਰਿਆ ਪਿਛਲੇ 5 ਸਾਲਾਂ ਦੇ ਵਿੱਚ ਤਾਂ ਆਉਣੇ ਦਿਨਾਂ ਦੇ ਵਿੱਚ ਬਿਲਕੁਲ ਤੁਹਾਡੇ ਨਾਲ ਜੋ ਵਾਪਰਿਆ, ਕੀ ਸਵਾਲ ਕੀਤੇ ਜਾਣਗੇ? ਹੁਣ ਮੌਕਾ ਆ ਗਿਆ, ਹੁਣ ਸਵਾਲ ਕਰਨ ਦਾ ਮੌਕਾ ਆ ਗਿਆ, ਜਵਾਬ ਲੈਣ ਦਾ ਟਾਈਮ ਆ ਗਿਆ। ਕੀ ਸਵਾਲ ਕੀਤੇ ਜਾਣਗੇ ਜਦੋਂ ਵੱਖ ਵੱਖ ਸਿਆਸੀ ਲੋਕ ਤੁਹਾਡੇ ਕੋਲ ਆਉਣਗੇ? ਭੁਲੇਖਾ ਹੈਗਾ ਉਹਨਾਂ ਲੋਕਾਂ ਨੂੰ ਕਿ ਅਸੀਂ ਸੱਤਾ ਦੇ ਵਿੱਚ ਨਹੀਂ ਸੀ, ਜਿਹੜੇ ਸੱਤਾ ਦੇ ਵਿੱਚ ਨਹੀਂ ਸੀਗੇ ਵਿਰੋਧੀ ਧਿਰ ਦੇ ਵਿੱਚ ਸੀ ਜਾਂ ਘੱਟ ਗਿਣਤੀ ਦੇ ਵਿੱਚ ਸੀਗੇ, ਉਹਨਾਂ ਨੂੰ ਲੱਗਦਾ ਸੀ ਕਿ ਸਵਾਲ ਇਕੱਲੀ ਕਾਂਗਰਸ ਨੂੰ ਹੋਣਗੇ, ਸਵਾਲ ਉਹਨਾਂ ਨੂੰ ਵੀ ਹੋਣਗੇ ਕਿ ਉਹਨਾਂ ਦੀ ਉਦੋਂ ਅੱਖ ਕਿਉਂ ਨਹੀਂ ਖੁੱਲ੍ਹੀ, ਉਦੋਂ ਉਹਨਾਂ ਨੂੰ ਕਿਉਂ ਨਹੀਂ ਤਰਸ ਆਇਆ, ਉਦੋਂ ਕਿਉਂ ਨਹੀਂ ਹੇਜ ਆ ਗਿਆ ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ, ਜਦੋਂ ਕਾਂਗਰਸ ਵਾਲੇ ਕਦੇ ਪਟਿਆਲੇ ਦੇ ਵਿੱਚ ਕਦੇ ਮੁਰਿੰਡੇ ਦੇ ਵਿੱਚ ਇਹਨਾਂ ਬੇਰੁਜ਼ਗਾਰ ਅਧਿਆਪਕਾਂ 'ਤੇ ਲਾਠੀਚਾਰਜ ਕਰਦੇ ਸੀ। ਹੁਣ ਜਿੱਦ ਜਿੱਦ ਦੇ ਵਿੱਚ ਇੱਕ ਦੂਜੇ ਤੋਂ ਵੱਧ ਰੇਤਾਂ ਦੇਣ ਦੀ ਗੱਲ ਕਰਦੇ ਆ, ਪਹਿਲੀ ਗੱਲ ਤਾਂ ਉਹ ਰੇਤਾਂ ਉਹਨਾਂ ਦੇ ਪਿਓ ਦੀਆਂ ਨਹੀਂ, ਉਹ ਸਾਡੇ ਲੋਕਾਂ ਦਾ ਜਿਹੜਾ ਖਜ਼ਾਨਾ ਭਰਦੇ ਆ, ਅਸੀਂ ਟੈਕਸ ਦਿੰਦੇ ਹਾਂ ਸਾਡਾ ਹੈਗਾ, ਅਸੀਂ ਭੀਖ ਨਹੀਂ ਚਾਹੁੰਦੇ। ਹਰੇਕ ਵਰਗ ਦਿਹਾੜੀਦਾਰ ਬੰਦਾ ਵੀ ਇੱਥੇ ਦਿਹਾੜੀ ਚਾਹੁੰਦਾ, ਮਜ਼ਦੂਰ ਆਪਣੀ ਮਜ਼ਦੂਰੀ ਦਾ ਮੁੱਲ ਚਾਹੁੰਦਾ, ਅਸੀਂ ਬੇਰੁਜ਼ਗਾਰ ਆਪਣਾ ਰੁਜ਼ਗਾਰ ਚਾਹੁੰਦੇ, ਸਾਨੂੰ ਭੀਖਾਂ ਦੀ ਲੋੜ ਨਹੀਂ। ਕੋਈ 1000, ਕੋਈ 2000, ਕੋਈ 5000, ਇਹ ਸਾਰੇ ਕੁਛ 'ਤੇ ਅਸੀਂ ਥੁੱਕਦੇ ਹਾਂ, ਅਸੀਂ ਰੁਜ਼ਗਾਰ ਮੰਗਦੇ ਹਾਂ। ਇਹਨਾਂ ਗੱਲਾਂ ਦਾ ਸਵਾਲ ਹਰੇਕ ਪਾਰਟੀ ਨੂੰ ਕਰਾਂਗੇ, ਭਾਵੇਂ ਜਿਹੜੀ ਮਰਜ਼ੀ ਪਾਰਟੀ ਦੇ ਹੋਣ, ਕਿ ਜਦੋਂ ਸਾਡੇ ਨਾਲ ਇਹ ਕੁਝ ਵਾਪਰਿਆ ਸੀ ਉਦੋਂ ਤੁਸੀਂ ਚੁੱਪ ਕਿਉਂ ਸੀ, ਤੁਹਾਡੇ ਬੁੱਲਾਂ ਨੂੰ ਜਿੰਦੇ ਕਿਉਂ ਲੱਗੇ ਸੀ? ਜੀ ਬਿਲਕੁਲ, ਹੋਰ ਵੀ ਮਿਲਾਵਾਂ ਸਾਡੇ ਨਾਲ। ਮੈਡਮ ਜੀ ਕੀ ਹਾਲ ਹੈ ਜੀ? ਵਧੀਆ ਸਰ। ਕੀ ਕਹਿਣਾ ਚਾਹੁੰਦੇ ਹੋ? 1000 ਰੁਪਈਆ ਫ੍ਰੀ, 2000 ਰੁਪਈਆ ਫ੍ਰੀ, ਐਕਟਿਵਾ ਫ੍ਰੀ, ਕਿਸ ਤਰ੍ਹਾਂ ਵੇਚਦੇ ਹੋ? ਕਿਉਂਕਿ ਚੋਣਾਂ ਦਾ ਮਾਹੌਲ ਹੈ, ਹਰ ਕੋਈ ਸਿਆਸੀ ਆਗੂ ਆਉਂਦਾ ਹੈ, ਲਾਲਚ ਦੇਣ ਦੀ ਕੋਸ਼ਿਸ਼ ਕਰਦਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਸਰ ਇਹ ਸਾਨੂੰ ਕਦੇ ਸਕੂਟੀ ਦਾ ਲਾਲਚ ਦਿੰਦੇ ਹੈਗੇ, ਇਹ ਆਪ ਸਾਨੂੰ ਦੇ ਕੇ ਭਿਖਾਰੀ ਬਣਾਉਂਦੇ ਆ, ਆਪ ਦਾਤੇ ਬਣਦੇ ਆ ਵੀ ਅਸੀਂ ਮਾਲਕ ਹਾਂ ਤੁਸੀਂ ਭਿਖਾਰੀ ਹੋ। ਪਰ ਹਰ ਬੰਦਾ ਇੱਜ਼ਤ ਦੀ ਜ਼ਿੰਦਗੀ ਜਿਉਣਾ ਚਾਹੁੰਦਾ, ਅਸੀਂ ਕੋਈ ਭਿਖਾਰੀ ਨਹੀਂ, ਅਸੀਂ ਲਾਇਕ ਹਾਂ, ਸਾਨੂੰ ਰੁਜ਼ਗਾਰ ਦਿਓ, ਅਸੀਂ ਆਪਣੀ ਤਨਖਾਹ ਨਾਲ ਸਭ ਕੁਝ ਲਵਾਂਗੇ, ਤੁਸੀਂ ਸਾਡੇ 'ਤੇ ਅਹਿਸਾਨ ਕਿਉਂ ਕਰਦੇ ਹੋਗੇ? ਆਪ ਦਾਤੇ ਬਣਦੇ ਹੋਗੇ, ਅਸੀਂ ਹੱਕ ਦੀ ਜ਼ਿੰਦਗੀ ਜਾਣਾ ਚਾਹੁੰਦੇ ਹਾਂਗੇ, ਸਾਨੂੰ ਰੁਜ਼ਗਾਰ ਦਿੱਤਾ ਜਾਵੇ, ਅਸੀਂ ਤਨਖਾਹ ਦਾ ਆਪਣੇ ਆਪ ਸਭ ਕੁਝ ਲੈ ਸਕਦੇ। ਸਵਾਲ ਕੀਤੇ ਜਾਣਗੇ ਸਿਆਸੀ ਲੋਕਾਂ? ਜਦ ਵੀ ਕੋਈ ਸਾਡੇ ਤੋਂ ਵੋਟ ਮੰਗਣ ਆਊਗਾ, ਕੋਈ ਵੀ ਸਿਆਸੀ ਪਾਰਟੀ ਹੋਵੇ, ਚਾਹੇ ਕਾਂਗਰਸ ਆ ਚਾਹੇ ਅਕਾਲੀ ਨੇ, ਅਸੀਂ ਸਭ ਨੇ ਹੀ ਸਵਾਲ ਕਰਾਂਗੇ ਕਿ ਪਿਛਲੇ 75 ਸਾਲਾਂ 'ਚ ਤੁਸੀਂ ਕੀ ਕੀਤਾ? ਇੱਕ ਮੌਕਾ ਮਿਲਣ 'ਤੇ ਤੁਸੀਂ ਕੁਝ ਤਾਂ ਕਰ ਸਕਦੇ ਹੋ, ਕਿਉਂਕਿ ਦੋ ਹੀ ਪਾਰਟੀਆਂ ਮੇਨ ਰਹੀਆਂ ਨੇ ਪੰਜਾਬ 'ਚ, ਅਕਾਲੀ ਕਾਂਗਰਸ। ਕਾਂਗਰਸ ਨੇ 25 ਸਾਲ ਔਰ ਅਕਾਲੀਆਂ ਨੇ 19 ਸਾਲ ਰਾਜ ਕੀਤਾ। ਜਦੋਂ ਅੱਜ ਤੱਕ ਇਹਨਾਂ ਤੋਂ ਕੰਮ ਨਹੀਂ ਹੋਏ, ਅਸੀਂ ਅੱਗੇ ਇਹਨਾਂ ਤੋਂ ਕੋਈ ਆਸ ਨਹੀਂ ਰੱਖਦੇ, ਅਸੀਂ ਦੋਵੇਂ ਪਾਰਟੀਆਂ ਨੂੰ ਬਿਲਕੁਲ ਨਹੀਂ ਚਾਹੁੰਦੇ ਹੈਗੇ। ਬਿਲਕੁਲ, ਇੱਕ ਪਾਰਟੀ ਜਿਹਨੇ ਸ਼ੁਰੂਆਤ ਕੀਤੀ ਕਿ 1000 ਰੁਪਈਆ ਮਹਿਲਾਵਾਂ ਨੂੰ ਦੇਵਾਂਗੇ, ਉਸ ਤੋਂ ਬਾਅਦ ਤਾਂ ਝੜੀ ਲੱਗ ਗਈ, ਦੂਜਾ ਕਹਿੰਦਾ ਮੈਂ 2000 ਜਾਂ ਕੀ, ਉਸ ਪਾਰਟੀ ਨੂੰ ਕਿਸ ਤਰ੍ਹਾਂ ਦੇਖਦੇ? ਸਰ ਉਹ ਪਾਰਟੀਆਂ ਦੇ ਸਿਰਫ ਡਰਾਮੇ ਨੇ, ਮੈਂ ਪਹਿਲਾਂ ਵੀ ਕਿਹਾ ਵੀ ਸਾਨੂੰ ਭਿਖਾਰੀ ਬਣਾ ਰਿਹਾ, ਸਾਨੂੰ ਭੀਖ ਨਹੀਂ ਚਾਹੀਦੀ, ਸਾਨੂੰ ਰੁਜ਼ਗਾਰ ਚਾਹੀਦਾ, ਅਸੀਂ ਰੁਪਈਏ ਲਾ ਕੇ ਆਪਣੇ ਸੁਪਨੇ ਪੂਰੇ ਕਰ ਸਕਦੇ ਹਾਂਗੇ, ਸਾਨੂੰ ਭਿਖਾਰੀ ਨਾ ਬਣਾਇਆ ਜਾਵੇ, ਪੰਜਾਬ ਦੇ ਵਿੱਚ ਸਿਹਤ ਅਤੇ ਸਿੱਖਿਆ ਵੱਲ ਧਿਆਨ ਦਿੱਤਾ ਜਾਵੇ, ਜੋ ਇਹਨਾਂ ਦੀਆਂ ਸਹੂਲਤਾਂ ਨੇ ਸਾਡਾ ਹੱਕ ਬਣਦਾ ਉਹ ਸਾਨੂੰ ਦਿੱਤੇ ਜਾਣ। ਹੁਣ ਇਹ ਸਾਡੇ 5 ਸਾਲ ਤਾਂ ਇਹਨਾਂ ਲਾਠੀਚਾਰਜ ਕੀਤਾ, ਉਦੋਂ ਅਸੀਂ ਇਹਨਾਂ ਨੂੰ ਦਿਖਾਈ ਨਹੀਂ ਦਿੱਤੇ, ਜੇ ਅੱਜ ਪੋਸਟਾਂ ਵੀ ਆਈਆਂ ਨੇ 35,000 ਟੈਟ ਕਲੀਅਰ ਆ, ਪੋਸਟਾਂ ਤਾਂ ਸਾਰੀਆਂ 4,000 ਨੇ, ਕੀ ਬਣੂਗਾ? ਇਹ ਤਾਂ ਸਿਰਫ ਥੋੜ੍ਹੇ ਥੋੜ੍ਹੇ ਦੇ ਕੇ ਬੜਿਆਉਂਦੇ ਨੇ। ਬਿਲਕੁਲ, ਸਵਾਲ ਬੜੇ ਖੜੇ ਹੁੰਦੇ ਨੇ ਪੰਜਾਬ ਦੇ ਨੌਜਵਾਨਾਂ ਨਾਲ ਜਦੋਂ ਵੀ ਗੱਲ ਕਰੀਦੀ, ਉਹ ਕਹਿੰਦੇ ਸਿਹਤ ਚਾਹੀਦੀ ਹੈ, ਸਿੱਖਿਆ ਚਾਹੀਦੀ ਹੈ, ਰੋਜ਼ਗਾਰ ਚਾਹੀਦਾ, ਤੁਸੀਂ ਕਿਸ ਤਰ੍ਹਾਂ ਦੇਖ? ਦੇਖੋ ਜੀ, ਪੰਜਾਬ ਭਾਰਤ ਦੇ ਵਿੱਚ ਲੋਕਤੰਤਰ ਹੈਗਾ ਗਾ, ਅਤੇ ਉਸ ਲੋਕਤੰਤਰ ਦੇ ਵਿੱਚ ਲੋਕਾਂ ਦੀਆਂ ਬੁਨਿਆਦੀ ਲੋੜਾਂ ਅਸੀਂ ਤਿੰਨ ਹੀ ਬਣਦੇ ਹੈਗੇ, ਕੁੱਲੀ ਜੁੱਲੀ ਅਤੇ ਰੋਜ਼ੀ ਰੋਟੀ, ਹੈ ਨਾ ਜੀ। ਤਾਂ ਪੰਜਾਬ ਸਰਕਾਰ ਹੋਵੇ ਚਾਹੇ ਸੂਬਾ ਸਰਕਾਰ ਹੋਵੇ, ਇਹ ਹਮੇਸ਼ਾ ਹਰ ਵਾਰੀ ਵੋਟਾਂ ਵੇਲੇ ਚੋਣ ਮੈਨੀਫੈਸਟੋ ਵੱਡੇ ਵੱਡੇ ਲੈ ਕੇ ਆਉਂਦੀਆਂ ਨੇ, ਤਾਂ ਕਿ ਲੋਕਾਂ ਨੂੰ ਉਹਦੇ ਵਿੱਚ ਉਲਝਾ ਕੇ ਇੱਕ ਵਾਰੀ ਜਿਹੜੀ ਕੁਰਸੀ ਆ ਸੱਤਾ ਉਹ ਹਥਿਆ ਲਈ ਜਾਵੇ, ਉਸ ਦੇ ਵਿੱਚ ਬਾਅਦ ਜਿਹੜੇ 5 ਸਾਲ ਨੇ ਪੂਰੇ ਲੋਕਾਂ ਦੇ ਨਾਲ ਵੱਡੇ ਵੱਡੇ ਪੱਧਰ ਦੇ ਉੱਤੇ ਤਾਨਾਸ਼ਾਹ ਕੀਤਾ ਜਾਂਦਾ, ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ। ਅਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਜਿਹੜਾ ਕਿਸਾਨ ਮੋਰਚਾ ਲੱਗਿਆ, ਮਜ਼ਦੂਰ ਮੋਰਚਾ ਲੱਗਿਆ, ਆਖਿਰ ਦੇ ਵਿੱਚ 1.5-2 ਸਾਲ ਬਾਅਦ ਜਿੱਤਿਆ ਗਿਆ ਹੈਗਾ, ਅਤੇ ਉਸੇ ਤਰੀਕੇ ਦੇ ਨਾਲ ਜਿਵੇਂ ਸਾਡੇ ਸਟੇਟ
पंजाब की गल करिए इतने पढ़े लिखे बेरोजगार लगातार असी आपकी जो बी आर टेट पास की गल करिए साढ़े चार पौने पांच सालों तो अं लगातार संघर्ष के पर पंजाब सरकार के बड़े बड़े वे वादे से 2017 जो कैप्टन बहुत सी नशा खत्म कर देंगे रोजगार दे देवे घर घर नौकरी होगी कि पूरे हो गए। देखो जी 2017 जिन्ने भी वादे से चाहे कैप्टन साहब ने कहा 97 वादे पूरे कर चुके हैं वो असी 85% वादे पूरे कर चुके पर अजे तक एक भी वादा पूरा नहीं किया। असी चाहते हैं जो पूरे किए तो यह बेरोजगार कौन ने जो लगातार टैंकियां से असी नहरां च छालां मारियां सड़कों से सी तुहाडी सरकार बदलते पंजाब प्रधान बदलते भी मुद्दा ज्यों दी त्यों खड़िया अजे भी अज हुण नवी सरकार बननी अगे 2022 चोणां दे फिर सेम वादे तो लगता बदलाव करन दी जरूरत है। बिल्कुल जी जिहड़ियां रवायती पार्टियां ने मतलब मेरे लोगों नूं मेरे पंजाब दे लोगों नूं अपील है कि 2022 विधानसभा चोणां दे विच तुसीं नवें तरीके नाल सोचो बदलाव जिहड़ा रवायती पार्टियां नूं जिहड़े तुहाडियां जिहड़े चोणी मैनीफेस्टो दे विच वादे कीते सी उन्हां नूं सवाल करो ते उन्हां सवालां दे हल मंगो उन्हां ते जे नहीं हैगे तो देखो नवां बदलाव चाहीदा बिल्कुल नौजवान पीढ़ी चाहुंदी है। बिल्कुल होर भी मैडम जी सवाल तां बहुत दे 5 साल च बहुत सवाल खड़े होए ने पर जदों चोणां लग के आ जांदियां सियासी लोगों के उही काम फिर शुरू हो जाते किस तरह देखते हो सर। एक्चुअली इन्हां हुण तक यह वहम सी कि जिवें कि असी पिछले टाइम दे विच गुटका साहब दियां झूठियां सौहां खा के घर घर नौकरी दे वादे करके लोगों नूं भरमाया पर हुण यह वहम इन्हां दा ईजली निकल चुका है क्योंकि किसानी अंदोलन तो बाद ते बी ए टेट पास यूनियन दे 5 सालां दे संघर्ष ने नौजवानों नूं भी जगाया ते आम वर्ग दे विच चेतना पैदा की है। शुरुआत बी ए टेट पास यूनियन ने की सी उस तो बाद हर एक नौजवान दे विच हर एक पढ़े लिखे वर्ग दे विच इह चेतनता पाई है कि पढ़ लिख के साडा इत्थे कुछ नहीं बन रहा सिर्फ साडी यूनियन दे नुमाइंदे ही नहीं सिर्फ असी नहीं लीडरां नूं घेर के सवाल पूछ रहे आम वर्ग चाहे वह पुलिस दीआं भर्तियां नाल संबंधित है चाहे वह पटवारी दीआं भर्तियां नाल संबंधित है हर एक नूं अपने रुजगार की चिंता है वह अवेयर होए ने कि उन्होंने की राइट सवाल किए जाएंगे सियासी लोग तो आएंगे वोट मंगन लई की सवाल किते जाणगे सर। साडे वल्लों सवाल यही रहूगा कि साडे दो साथी जसवंत घुबाया ते मनीष फाजलका टंकियां ते चढ़े रहे चाहे वह संगरूर तो साडे कोई वोट मंगण आऊगा परमिंदर ढींसा जी जां फिर होर रवायती पार्टियां दे आगू ने जां फिर जिहड़े जिहड़े असी जिस जिस मतलब एरिए नाल संबंधित हां पुछांगे उस टाइम कि जदों असी प्रगट सिंह दी कोठी दे अगे रातां नूं रुल रहे सी साडे कपड़े पाड़े जांदी सी साडे साथी मींह दे विच टंकियां च डटे सी उस टाइम तुसीं कित्थे सी असी उन्हां तों इह जवाब मंगणा है। दूसरा घर घर नौकरी दा साडे किसानां दे कर्जा मुआफ़ी दा जो जो उन्हां ने वादे किए सी उन्हां नूं एक असी लिस्ट तैयार करके रखनी है कि स्पीड जी चैक कर लैण जिस तरीके नाल साडे साथी टंकियां ते डटे रहे ओह चढ़ के दिखा देण जां जिस तरीके नाल असी संघर्ष दे विच कुट खाई है सड़कां ते रातां बिताईआं ने उस सारीआं चीज़ां दा असी उन्हां तों हिसाब महिलावां दे उपर सियासत होंदी नज़र आ रही है मैडम 1,000 रुपया जां 2,000 रुपए की गल की जाती किस तरह देखते हो सर। बस असं तो यह गल कहनी चाहते हैं सरकार को ठीक है सानू उन्होंने भीख की कोई जरूरत नहीं हैगी सानू साडा बन का हक आ नौकरी दी जाए असी हर चीज़ खुद खरीद सकते हैं। बिल्कुल जिस तरह की नौजवानों के नाल गलबात की तो हर एक नौजवान का एक ही नारा है कि सानू जड़ी सेहत सिक्ख्या रोज़गार जड़ा मिलना चाहिए सरकार तो होर कुछ नहीं असी मंगते तो हम देखने वाली गल है कि चोणों का समय कोल आ गया तो किस तरह ये जड़ा बदलाव होंदा भी नज़र आएगा। कैमरामैन प्रदीप के नाल मनवीर सभरवाल लिविंग इंडिया न्यूज़ जलंधर।